ਪੰਜਾਬ ਦੇ ਵਿਚ ਅੱਜ ਈਅਰ ਐਂਡਰ ਦਿੱਤਾ ਗਿਆ ਹੈ, ਜਿਹਦੇ ਵਿਚ ਕਈ ਗੈਂਗਸਟਰਸ ਨੂੰ ਲੈ ਕੇ, ਡਰੱਗ ਤਸਕਰੀ ਨੂੰ ਲੈ ਕੇ, ਵੈਪਨਸ ਰਿਕਵਰੀ ਨੂੰ ਲੈ ਕੇ ਲਗਾਤਾਰ ਇਹਦੇ ਵਿਚ ਦਿੱਤਾ ਗਿਆ, ਜਿਸ ਨੂੰ ਲੈ ਕੇ ਹੁਣ ਪੰਜਾਬ ਪੁਲਿਸ ਵੱਲੋਂ ਪ੍ਰੈਸ ਕਾਨਫਰੰਸ ਵੀ ਕੀਤੀ ਗਈ ਹੈ। ਸਾਡੇ ਨਾਲ ਸੀਨੀਅਰ ਆਫਿਸਰ ਨੇ ਡਾਕਟਰ ਸੁਖਚੈਨ ਸਿੰਘ ਗਿੱਲ ਨੇ। ਸੁਖਚੈਨ ਸਰ, ਅੱਜ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਗਈ ਹੈ, ਜਿਹਦੇ ਵਿਚ ਸਭ ਤੋਂ ਪਹਿਲਾਂ ਡਰੱਗਸ ਦੀ ਅਸੀਂ ਗੱਲ ਕਰ ਲਈ ਹੈ, ਡਰੱਗਸ ਦੀ ਰਿਕਵਰੀ ਨੂੰ ਲੈ ਕੇ ਕਿਸ ਤਰ੍ਹਾਂ ਤੁਸੀਂ ਦੇਖਦੇ ਹੋ? ਦੇਖੋ, ਇਹ ਜਿਹੜਾ ਪੰਜਾਬ ਪੁਲਿਸ ਦਾ ਮੇਨ ਫੋਕਸ ਪੂਰਾ 2023 ਚ ਰਿਹਾ ਵਾ, ਮਾਨਯੋਗ ਸੀਐਮ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤੇ, ਉਹ ਡਰੱਗਸ ਦੇ ਅਗੇਂਸਟ, ਗੈਂਗਸਟਰ ਦੇ ਅਗੇਂਸਟ ਤੇ ਟੈਰੋਰਿਜ਼ਮ ਦੇ ਅਗੇਂਸਟ। ਸੋ ਜਦੋਂ ਆਪਾਂ ਡਰੱਗਸ ਦੀ ਗੱਲ ਕਰਦੇ ਹਾਂ, ਪੰਜਾਬ ਪੁਲਿਸ ਨੇ 2023 ਦੇ ਵਿੱਚ ਟੋਟਲ 10,786 ਐਫ ਆਈ ਆਰ ਦਰਜ ਕੀਤੀਆਂ ਗਈਆਂ, ਜਿਹਦੇ ਵਿੱਚ 14,951 ਜਿਹੜੇ ਦੋਸ਼ੀ ਹੈ ਗ੍ਰਿਫ਼ਤਾਰ ਕੀਤੇ ਗਏ। ਇਹਦੇ ਵਿੱਚ ਕਮਰਸ਼ੀਅਲ ਕੁਆਂਟਿਟੀ ਦੀਆਂ 1385 ਐਫ ਆਈ ਆਰ, 2424 ਜਿਹੜੇ ਵੱਡੇ ਸਮਗਲਰ ਗ੍ਰਿਫ਼ਤਾਰ ਕੀਤੇ ਗਏ ਸਮੇਂ ਦੇ ਦੌਰਾਨ। ਜਦੋਂ ਆਪਾਂ ਜ਼ਿਲ੍ਹਾ ਵਾਈਜ਼ ਗੱਲ ਕਰਦੇ ਹਾਂ, ਅੰਮ੍ਰਿਤਸਰ ਰੂਰਲ ਨੇ 144, ਤਰਨ ਤਾਰਨ 137 ਤੇ ਹੁਸ਼ਿਆਰਪੁਰ ਨੇ 124 ਕਮਰਸ਼ੀਅਲ ਕੁਆਂਟਿਟੀ ਦੀਆਂ ਐਫ ਆਈ ਆਰ ਦਰਜ ਕੀਤੀਆਂ। ਹੁਣ ਤੱਕ ਦੀ ਜਿਹੜੀ ਰਿਕਵਰੀ, ਸਭ ਤੋਂ ਵੱਡੀ ਰਿਕਵਰੀ ਹੈਰੋਇਨ ਦੀ ਇਸ ਸਾਲ ਚ ਹੋਈ ਹੈ, 1161 ਕਿਲੋ ਹੈਰੋਇਨ ਦੀ ਰਿਕਵਰੀ ਹੋਈ ਹੈ। ਇਸੇ ਤਰ੍ਹਾਂ ਓਪੀਐਮ ਦੀ 795 ਕਿਲੋ ਦੀ ਰਿਕਵਰੀ ਹੋਈ ਹੈ, ਪੋਪੀ ਹਸਕ ਦੀ 403 ਕੁਇੰਟਲ ਦੀ ਰਿਕਵਰੀ ਹੋਈ ਹੈ, ਨਾਰਕੋਟਿਕ ਪਾਊਡਰ ਤੇ ਇੰਜੈਕਸ਼ਨ ਟੈਬਲੇਟਸ ਜਦੋਂ ਆਪਾਂ ਗੱਲ ਕਰਦੇ ਹਾਂ, ਤਾਂ ਉਹ ਟੋਟਲ ਜਿਹੜੇ ਯੂਨਿਟ ਨੇ 83,17,809 ਯੂਨਿਟਸ ਜਿਹੜੇ ਨੇ ਉਹ ਇਸ ਸਮੇਂ ਦੇ ਦੌਰਾਨ ਸੀਜ਼ ਹੋਏ ਆ। 13,67,00,000 ਤੋਂ ਉੱਪਰ ਜਿਹੜੀ ਆ ਡਰੱਗ ਮਨੀ ਰਿਕਵਰ ਹੋਈ ਹੈ। ਸਰ, ਇਹ ਬੀਐਸਐਫ ਦੇ ਜੁਆਇੰਟ ਆਪਰੇਸ਼ਨ ਦੇ ਨਾਲ ਵੀ ਹੈਗਾ ਜਾਂ ਤੁਸੀਂ ਖਾਲੀ ਪੰਜਾਬ ਪੁਲਿਸ ਦਾ ਹੀ ਹੈਗਾ ਡਾਟਾ? ਦੇਖੋ, ਜਿਹੜਾ ਬਾਰਡਰ ਏਰੀਆਜ਼ ਦੇ ਵਿੱਚ ਜਿਹੜੇ ਸਾਡੇ ਆਪਰੇਸ਼ਨ ਹੋਏ ਆ, ਜਿੱਦਾਂ ਫਾਜ਼ਿਲਕਾ ਦੇ ਵਿੱਚ ਕਾਫੀ ਸਾਰੇ ਆਪਰੇਸ਼ਨ ਹੋਏ ਜਿਸ ਚ ਕਾਫੀ ਵੱਡੀ ਮਾਤਰਾ ਚ ਰਿਕਵਰੀਜ਼ ਹੋਈਆਂ, ਕਈ ਥਾਵਾਂ ਤੇ 41 ਕਿਲੋ ਦੀ, 38 ਕਿਲੋ ਦੀ, 40 ਤੋਂ ਉੱਪਰ ਦੀ ਰਿਕਵਰੀ ਕਾਫੀ ਜਗ੍ਹਾ ਦੇ ਉੱਤੇ ਹੋਈ ਹੈ। ਉਹ ਕੁਛ ਆਪਰੇਸ਼ਨ ਜਿਹੜੇ ਆ ਉਹ ਬੀਐਸਐਫ ਦੇ ਨਾਲ ਕੋਆਰਡੀਨੇਸ਼ਨ ਚ ਹੋਏ ਆ। ਡਰੋਨਸ ਦੀ ਜਦੋਂ ਆਪਾਂ ਗੱਲ ਕਰਦੇ ਹਾਂ, ਜਿਹੜੇ ਡਰੋਨ 111 ਡਰੋਨਸ ਦੀ ਰਿਕਵਰੀ ਕੀਤੀ ਪੰਜਾਬ ਪੁਲਿਸ ਨੇ ਸਮੇਂ ਦੇ ਦੌਰਾਨ, ਉਹ ਬੀਐਸਐਫ ਦੇ ਨਾਲ ਕੋਆਰਡੀਨੇਸ਼ਨ ਦੇ ਵਿੱਚ ਕੀਤੇ ਨੇ। ਸਰ, ਗੈਂਗਸਟਰਾਂ ਦੀ ਗੱਲ ਕਰ ਲਈਏ, ਕਿਉਂਕਿ ਪਿਛਲੇ ਇੱਕ ਸਾਲਾਂ ਚ ਕਈ ਇਸ ਤਰ੍ਹਾਂ ਦੀ ਐਕਟੀਵਿਟੀ ਦੇਖੀ ਹੈ, ਜੀਡੀਐਫ ਦਾ ਜਿਹੜਾ ਹੈਗਾ ਐਕਟਿਵ ਰੋਲ ਦੇਖਿਆ ਗਿਆ, ਇਹਦੇ ਵਿੱਚ ਕਿੰਨੇ ਗੈਂਗਸਟਰ ਜਿਹੜੇ ਹੈਗੇ ਉਹ ਅਰੈਸਟ ਕੀਤੇ ਗਏ, ਕਿੰਨੇ ਨਿਊਟਰਲਾਈਜ਼ ਕੀਤੇ ਗਏ? ਇਸ ਸਮੇਂ ਦੇ ਦੌਰਾਨ ਜਿਹੜੇ ਨੇ 482 ਗੈਂਗਸਟਰ ਪੰਜਾਬ ਪੁਲਿਸ ਨੇ, ਏਜੀਟੀਐਫ ਵਿੰਗ ਨੇ ਤੇ ਬਾਕੀ ਯੂਨਿਟਸ ਨੇ ਅਰੈਸਟ ਕੀਤੇ। 9 ਗੈਂਗਸਟਰ ਨਿਊਟਰਲਾਈਜ਼ ਕੀਤੇ ਗਏ, 188 ਜਿਹੜੇ ਗੈਂਗਸਟਰ ਦੇ ਮੋਡਿਊਲਸ ਆ ਉਹ ਬਸਟ ਕੀਤੇ ਗਏ, 519 ਵੈਪਨ ਜਿਹੜੇ ਆ ਏਜੀਟੀਐਫ ਨੇ ਤੇ ਬਾਕੀ ਯੂਨਿਟਸ ਨੇ ਜਿਹੜੇ ਆਰਗੇਨਾਈਜ਼ਡ ਕ੍ਰਿਮੀਨਲਸ ਤੋਂ ਜਿਹੜੇ ਫੜੇ ਨੇ, 519 ਵੈਪਨ ਜਿਹੜੇ ਨੇ ਕਨਫਿਸਕੇਟ ਕੀਤੇ। ਟੋਟਲ ਜਦੋਂ ਆਪਾਂ ਇਨਕਾਊਂਟਰਸ ਦੀ ਗੱਲ ਕਰਦੇ ਹਾਂ, 2023 ਦੇ ਵਿੱਚ 60 ਇਨਕਾਊਂਟਰਸ ਹੋਏ ਆ, ਜਿਹਦੇ ਵਿੱਚ 127 ਜਿਹੜੇ ਨੇ ਕ੍ਰਿਮੀਨਲਸ ਉਹਨਾਂ ਨੂੰ ਅਰੈਸਟ ਕੀਤਾ ਗਿਆ, 32 ਕ੍ਰਿਮੀਨਲਸ ਇੰਜਰਡ ਹੋਏ ਆ, 9 ਕ੍ਰਿਮੀਨਲ ਜਿਹੜੇ ਨੇ ਨਿਊਟਰਲਾਈਜ਼ ਹੋਏ। ਸਰ, ਜਿਹੜੇ ਗੈਂਗਸਟਰ ਵਿਦੇਸ਼ ਚ ਭੱਜੇ ਨੇ ਉਹਨਾਂ ਨੂੰ ਲੈ ਕੇ ਪੰਜਾਬ ਪੁਲਿਸ ਕਿਸ ਤਰ੍ਹਾਂ ਕਰ ਰਹੀ ਹੈ, ਕਿਉਂਕਿ ਕਈ ਗੈਂਗਸਟਰ ਦੀ ਲਿਸਟ ਸਾਹਮਣੇ ਆਈ ਹੈ, ਐਨਆਈਏ ਦੀ ਹੁਣ ਜਾਂਚ ਕਰ ਰਹੀ ਹੈ, ਮੋਸਟਲੀ ਗੈਂਗਸਟਰ ਜਿਹੜੇ ਵਿਦੇਸ਼ ਭੱਜੇ ਨੇ ਉਹ ਪੰਜਾਬ ਤੋਂ ਜਿਹੜੇ ਦੱਸੇ ਜਾ ਰਹੇ ਨੇ, ਉਹਦੇ ਵਿੱਚ ਪੰਜਾਬ ਪੁਲਿਸ ਕੀ ਕਰ ਰਹੀ? ਦੇਖੋ, ਇਹਦੇ ਵਾਸਤੇ ਸਾਡਾ ਜਿਹੜਾ ਏਜੀਟੀਐਫ ਆ, ਇੱਕ ਸਪੈਸ਼ਲਾਈਜ਼ਡ ਵਿੰਗ ਆ, ਜਿਹੜਾ ਸਾਰੇ ਦੇ ਸਾਰੇ ਗੈਂਗਸਟਰਸ ਦੇ ਫਾਰਵਰਡ ਬੈਕਵਰਡ ਲਿੰਕੇਜਿਸ ਜਿਹੜੇ ਨੇ ਉਹਨਾਂ ਨੂੰ ਪ੍ਰੋਪਰਲੀ ਐਗਜ਼ਾਮਿਨ ਕਰਦੇ ਆ, ਔਰ ਹੁਣ ਤੱਕ ਏਜੀਟੀਐਫ ਨੇ ਬਹੁਤ ਸਾਰੇ ਕੇਸਿਸ ਦੇ ਵਿੱਚ ਜਿਹੜੇ ਉਹ ਬਾਹਰ ਬੈਠੇ ਹੋਏ ਗੈਂਗਸਟਰ ਜਿਹੜੇ ਉਹਨਾਂ ਦੇ ਰੈੱਡ ਕਾਰਨਰ ਨੋਟਿਸ ਇਸ਼ੂ ਕਰਾਏ ਆ, ਔਰ ਬਾਕੀ ਵੀ ਪ੍ਰੋਸੀਜਰ ਦੇ ਮੁਤਾਬਕ ਸਾਰੀ ਕਾਰਵਾਈ ਇਹਦੇ ਵਿੱਚ ਕੀਤੀ ਜਾ ਰਹੀ ਹੈ। ਸਰ, ਇਸ ਤੋਂ ਇਲਾਵਾ ਜੇ ਆਪਾਂ ਗੱਲ ਕਰੀਏ, ਕਿਸ ਤਰ੍ਹਾਂ ਦਾ ਹੋਰ ਜਿਹੜਾ ਕੰਮ ਕੀਤਾ ਜਾ ਰਿਹਾ? ਡਿਫੈਂਸ ਦੀ ਗੱਲ ਕਰ ਲਈ, ਡਿਫੈਂਸ ਕਮੇਟੀਆਂ ਬਣਾਈ ਗਈ ਹੈ, ਹੋਰ ਵੀ ਜਿਹੜੀ ਹੈਗੀ ਕੰਮ ਕੀਤੇ ਗਏ? ਦੇਖੋ, ਬਾਰਡਰ ਏਰੀਆਜ਼ ਨੂੰ ਸਟਰੈਂਥਨ ਕਰਨ ਵਾਸਤੇ ਪੰਜਾਬ ਪੁਲਿਸ ਨੇ ਕਾਫੀ ਕੰਮ ਕੀਤਾ, ਜਿਹਦੇ ਵਿੱਚ ਕਾਫੀ ਪਿੰਡਾਂ ਦੇ ਵਿੱਚ ਜਿਹੜੀਆਂ ਨੇ ਵਿਲੇਜ ਡਿਫੈਂਸ ਕਮੇਟੀਜ਼ ਬਣਾਈਆਂ ਗਈਆਂ, ਔਰ ਇਸ ਤੋਂ ਇਲਾਵਾ ਅਸੀਂ ਬਾਰਡਰ ਏਰੀਆਜ਼ ਦੇ ਵਿੱਚ 2127 ਸੀਸੀਟੀਵੀ ਕੈਮਰਾਜ਼ ਲਗਾ ਰਹੇ ਹਾਂ, ਜਿਹੜੇ ਕਿ ਹਾਈ ਕੁਆਲਿਟੀ ਦੇ ਕੈਮਰਾਜ਼ ਹੋਣਗੇ, ਜਿਹਦੇ ਵਾਸਤੇ ਪੰਜਾਬ ਸਰਕਾਰ ਨੇ 19 ਕਰੋੜ 27 ਲੱਖ ਰੁਪਇਆ ਪੰਜਾਬ ਪੁਲਿਸ ਨੂੰ ਦਿੱਤਾ,
ਔਰ ਉਹਦੇ ਵਿੱਚ ਕਮੇਟੀ ਨੇ ਆਪਣੀ ਸਾਰੀ ਕਾਰਵਾਈ ਜਿਹੜੀ ਹੈ ਤਕਰੀਬਨ ਕੰਪਲੀਟ ਕਰ ਲਈ ਆ ਔਰ ਜਲਦੀ ਹੀ ਕੈਮਰਾ ਜਿਹੜੇ ਨੇ ਉਹ ਸਟੇਸ਼ਨ ਹੋ ਜਾਣਗੇ ਉਹਨਾਂ ਦੇ। ਤਾਂ ਬਿਲਕੁਲ ਜਿੱਦਾਂ ਸਰ ਨੇ ਦੱਸਿਆ ਕਿ ਪੂਰਾ ਇਹਦੇ ਵਿੱਚ ਇਨਵੈਸਟੀਗੇਟ ਕਰਕੇ ਕਈ ਜਿਹੜੇ ਗੈਂਗਸਟਰ ਨੇ ਉਹ ਨਿਊਟਰਲਾਈਜ਼ ਕੀਤਾ ਗਿਆ, ਕਈਆਂ ਨੂੰ ਕਾਬੂ ਕੀਤਾ ਗਿਆ, ਕਈ ਦੇ ਵਿੱਚ ਹੋਰ ਜਿਹੜਾ ਹੈਗਾ ਉਹ ਕੰਮ ਕੀਤਾ ਜਾ ਰਿਹਾ। ਹਾਲਾਂਕਿ ਡਰੱਗਸ ਰਿਕਵਰੀ ਕਾਫੀ ਜ਼ਿਆਦਾ, ਫਾਜ਼ਿਲਕਾ ਦੀ ਅਸੀਂ ਗੱਲ ਕਰ ਲਈਏ, ਲੁਧਿਆਣਾ ਦੀ ਗੱਲ ਕਰ ਲਈਏ, ਜਲੰਧਰ ਦੀ ਗੱਲ, ਕਈ ਚੀਜ਼ਾਂ ਨੂੰ ਲੈ ਕੇ ਲਗਾਤਾਰ ਇਹਦੇ ਵਿੱਚ ਇਨਵੈਸਟੀਗੇਸ਼ਨ ਕੀਤੀ ਜਾ ਰਹੀ। ਚੰਡੀਗੜ੍ਹ ਤੋਂ ਕੈਮਰਾਮੈਨ ਅਮਨਜੀਤ ਸਿੰਘ ਨਾਲ ਮਨੋਜ ਰਾਠੀ, ਨਿਊਜ਼ 18, ਪੰਜਾਬ।